सर रोल कैमरा साइलेंस। पहला तो सारे नूं सत श्री अकाल ते तुहाडा बहुत बहुत धन्नवाद जिन्हां ने सानूं इन्ना क प्यार दिता, मतलब काउंट नहीं कर सकते। क्यों भाई ओ तो है वो। ਪੰਜਾਬੀ ਵੱਲੋਂ ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ ਅਤੇ ਗੀਤ ਢੋਲੀ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਥੈਂਕ ਯੂ ਸ਼ੈਲੀ ਜੀ ਨੂੰ, ਡਾਇਰੈਕਟਰ ਸਾਹਿਬ ਨੂੰ, ਗੀਤ ਨੂੰ, ਨੀਰਜ ਜੀ ਨੂੰ, ਸਾਡੀ ਪਾਇਲਟ ਸ਼ੋਅ ਦੀ ਸੋਨੀਆ ਜੀ ਨੂੰ, ਇਹਨਾਂ ਨੂੰ ਬਹੁਤ ਬਹੁਤ ਇਹਨਾਂ ਦਾ ਨਾਮ ਤੋਂ ਪਹਿਲਾਂ ਤਾੜੀਆਂ ਲਾ ਦਿਓ। ਅਤੇ ਇਹਨਾਂ ਦੀ ਮਿਹਨਤ ਦੇ ਕਰਕੇ ਹੀ ਅੱਜ ਅਸੀਂ ਇਸ ਸੈਰੇਮਨੀ ਦੇ ਕਾਬਲ ਹੋਏ ਹਾਂ, ਇੱਥੇ ਤੱਕ ਪਹੁੰਚੇ ਹਾਂ। ਅਤੇ ਮੁਬਾਰਕਾਂ ਇਸ ਗੱਲ ਦੀਆਂ ਵੀ ਹੈ ਕਿ जिथे शो प्लेस सीगा और जिन्हें शोज के अगे अगे प्लेस सीगा जदों जिहड़े टाइमिंग के उत्ते उस रीजनल शो नंबर वन होना, वो भी पंजाब तो वो भी कई साल तक अपना स्लॉट कायम करके रखना, लोगों के दिलों जगह बना के रखनी, ये सिर्फ स्टोरी के बेस पर नहीं हो सकता, क्योंकि वो स्टोरी किदा एग्जीक्यूट हुई, किदा तुसी सारिया ने मिल के उत्ते परफॉर्म किया, वो जी दिल के नाल लगी हुई मेहनत है उही चीज़ नूं जिताती है और यह पत्थक सबूत है। अच्छा अभी 500 एपीसोड से खड़े हाँ, शायद कोई रिजनल इदा का छोट कोई एपीसोड होंगे या इदा के शो होंगे जो 500 तक पहुँचते हैं। तो बहुत बहुत मुबारक गीत जी उस सोच न कि जी जिन्हें योजा काम किया कि जो शायद सिर्फ हमेशा मर्द ही करते थे लेकिन वो कुड़ी ने आके किया, मैं लगता कि वो लोगों ने पंजाब ने या पंजाब के अंदर जो लोगों का उन्होंने अंदर जो पंजाबीयत है वो जो इस कुड़ी के थ्रू उन्होंने देखी उन्होंने पसंद आई। सारे दर्शकों का धन्यवाद ते तुहाडा सारा दा संभाल के रखे ढोली दिखाया सैलीब्रेट भी किया ढोली नाल ही किया। बहुत बहुत मुबारक जी तुम्हें ये बारे नहीं मैं सब नू बहुत बहुत मुबारक 500 एपीसोड दियाँ ते उम्मीद है करते हैं कि 1000, 1500, 2000, 2500 आप भी तारक मेहता की अभी तीसरी जनरेशन भी आई है शो के आप शो बनाते रहिए। तो एक बड़ी वड्डी गल हैगी, इंपोर्टेंट गल हैगी है, यह जोड़े एपीसोड बनते हैं व्यूअर्स का प्यार तो होंदा ही है, वो इस करके भी होंदा है क्योंकि जो टीम शो बनता हैगा जिहड़ी पूरी टीम हैगी जिन्हें लोग इत्थे पिछे खलोते ने ते उन्हां दे पिछे भी खलोते ने जां जिन्हें इत्थे लोग नहीं भी हैगे, एक टीम वर्क जिहड़ा होंदा है सारिआं दा नाल आके जुट एकजुट हो के एक एनर्जी एक व्यवहार एक स्वभाव नाल आके जुड़ के काम करना वो एक शो नूं सक्सैसफुल बनांदा है। चंगा कॉन्सैप्ट हैगा, बहुत वड्डी सोच दे नाल गीत दा कैरेक्टर जिहड़ा हैगा लोकां नाल जुड़िया हैगा, लेकिन वो तद तक पॉसिबल नहीं हैगा सी जद तक हर कोई मैंबर जिहड़ा हैगा चाहे वह आर्टिस्ट होए या स्पॉट बॉय होए प्रोड्यूसर का तो योगदान हैगा ही, कोई भी एंटिटी मतलब जिदा एक पुरजे के बिना पूरी गड्डी रुक जाती है, इस टीम नूं भी मैं इदा ही कहांगा कि इदा दा इंजन हैगा जिदा एक एक पुरजे ने पूरी तरह कॉन्ट्रीब्यूट किया है ते असी इस मकान ते खलोते ते ऐ ते हले शुरुआत हैगी। थैंक यू। पहले तो सारे का बहुत बहुत धन्यवाद, एक्ट्रेस का भी यूनिट का भी, इन्हों के बिना ये जर्नी पॉसिबल ही नहीं सी। चैनल का बहुत शुक्रिया क्योंकि इन्होंने साढ़े ते यकीन किया, साढ़े ते भरोसा किया, फिर सारी टीम ने साढ़े ते भरोसा किया, क्योंकि कोई भी सफ़र जिहड़ा लंबा चलता है वो जिहड़े सफ़र यात्री होते हैं उन्हां नाल चलता है। सर गीत ढोली का जिहड़ा तुसीं टाइटल रखिआ मेन कारण की है जी? हमेशा जिहड़ी जिहड़ा ढोल है वो पंजाब विच या जिस प्रदेश विच भी होवे उहदा हमेशा समझा जांदा है कि
ਇਹਦਾ ਇਹਨੂੰ ਬਜਾਣਾ ਇਹਨੂੰ ਇਹਨੂੰ ਚਲਾਉਣਾ ਇਹ ਮਰਦ ਦਾ ਕੰਮ ਹੈ। ਇਹ ਸਿਰਫ ਸਿੰਬਲ ਹੈ, ਉਹ ਸਿੰਬਲ ਇਸ ਗੱਲ ਦਾ ਕਿ ਵੀ ਜਿਹੜਾ ਕੰਮ ਆਦਮੀ ਕਰ ਸਕਦਾ ਹੈ ਉਹ ਲੜਕੀ ਕਿਉਂ ਨਹੀਂ ਕਰ ਸਕਦੀ, ਔਰਤ ਕਿਉਂ ਨਹੀਂ ਕਰ ਸਕਦੀ। ਇੱਕ ਜਦ ਸਾਰਾ ਸੀਰੀਅਲ ਸ਼ੁਰੂ ਹੋਇਆ ਸੀ ਉਹਦੇ 'ਚ ਇੱਕ ਡਾਇਲੋਗ ਸੀ ਜਿਹੜਾ ਗੀਤ ਨੇ ਕਿਹਾ ਕਿ ਹਮੇਸ਼ਾ ਪੁੱਤਰ ਹੀ ਕਿਉਂ ਪਿਓ ਦਾ ਕੰਮ ਅੱਗੇ ਲੈ ਕੇ ਜਾਂਦਾ। ਮੇਰੇ ਖਿਆਲ ਹੈ ਉਹ ਜਿਹੜੀ ਪੰਚ ਲਾਈਨ ਹੈ ਉਹ ਜਿਹੜੀ USP ਹੈ ਸੀਰੀਅਲ ਦੀ ਉਹ ਹੀ ਹੈ ਕਿ ਅਸੀਂ ਸਾਰੇ ਕਹਿੰਦੇ ਹਾਂ ਕੁੜੀਆਂ ਹੁਣ ਸਲੋਗਨ ਕਹਿੰਦੇ ਹਾਂ ਬੇਟੀ ਪੜ੍ਹੇਗੀ ਤੋ ਬੜੇਗੀ, ਦੇਸ਼ ਬੜੇਗਾ, ਪ੍ਰਦੇਸ਼ ਬੜੇਗਾ। ਅਮਲ ਕਿੰਨੇ ਲੋਕ ਕਰਦੇ? ਅਸੀਂ ਸਿਰਫ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਭਾਵੇਂ ਇੱਕ ਬਿਲਕੁਲ ਗਰੀਬ, ਇਸ ਕਹਾਣੀ ਦੀ ਜਿਹੜੀ ਕੋਸ਼ਿਸ਼ ਸੀ ਗਰੀਬ ਘਰ ਤੋਂ ਇੱਕ ਇਹੋ ਜਿਹੀ ਕੁੜੀ ਆਈ ਜਿਹਨੇ ਆਪਣੇ 'ਤੇ ਕੌਨਫੀਡੈਂਸ ਸੀ ਔਰ ਆਪਣੀ ਇਮਾਨਦਾਰੀ ਔਰ ਆਪਣੀ ਮਿਹਨਤ ਔਰ ਆਪਣੀ ਮੁਹੱਬਤ ਨਾਲ ਸਾਰਿਆਂ ਦਾ ਦਿਲ ਜਿੱਤਿਆ, ਲੋਕਾਂ ਦੇ ਦਿਲ ਜਿੱਤਿਆ। ਉਹਨਾਂ ਦੇ ਨਾਲ ਉਹਨੇ ਦਿਲ ਦਾ ਇੱਕ ਰਿਸ਼ਤਾ ਬਣਾਇਆ ਜਿਹੜਾ ਅੱਜ ਵੀ ਕਾਇਮ। ਉਸੀ ਰਿਸ਼ਤੇ ਦੀ ਵਜ੍ਹਾ ਨਾਲ ਅਸੀਂ ਅੱਗੇ ਵੀ ਵੱਧ ਰਹੇ ਹਾਂ, ਹੋਰ ਵੀ ਵਧਾਂਗੇ, ਅਤੇ ਸਾਨੂੰ ਪੂਰੀ ਉਮੀਦ ਹੈ ਕਿ ਅੱਗੇ ਜਿਹੜੇ ਦਰਸ਼ਕ ਨੇ ਜਿਹੜੇ ਲੋਕ ਨੇ ਉਹ ਸਾਨੂੰ ਹੋਰ ਵੀ ਪਿਆਰ ਦੇਵਾਂਗੇ। ਕਿਉਂਕਿ ਸੀਰੀਅਲ ਤਾਂ ਬਹੁਤ ਸਾਰੇ ਬੰਦੇ ਨੇ ਪਰ ਮੁਹੱਬਤਾਂ ਕਿਸੇ ਨੂੰ ਮਿਲਦੀਆਂ। ਉਹ ਸੀਰੀਅਲ ਜਿਹਨੂੰ ਲੋਕਾਂ ਨੇ ਹੁੰਕਾਰਾ ਦਿੱਤਾ, ਪਰਵਾਂ ਹੁੰਕਾਰਾ ਦਿੱਤਾ, ਪਰਵਾਂ ਪਿਆਰ ਦਿੱਤਾ, ਬਹੁਤ ਕੁਝ ਮਿਲਿਆ ਸਾਨੂੰ, ਅਸੀਂ ਸਿੱਖਿਆ ਵੀ ਬਹੁਤ ਕੁਝ। ਇੱਕ ਅਸੀਂ ਪਰਿਵਾਰ ਬਣਾਉਣ ਦੀ ਕੋਸ਼ਿਸ਼ ਕੀਤੀ, ਮੇਰੇ ਖਿਆਲ ਹੈ ਅਸੀਂ ਸਕਸੈਸਫੁਲ। ਮੈਂ ਜਿਹੜੀ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਉੱਥੇ ਇਹ ਸਭ ਕੁਝ ਬਹੁਤ ਬਹੁਤ ਦੇਖਿਆ ਜਾਂਦਾ, ਕੁੜੀ ਨੂੰ ਅੱਗੇ ਕਿਉਂ ਵਧਣ ਦੇ ਰਹੇ ਆ, ਕੀ ਹੈ ਸਭ। ਮੈਂ ਆਮ ਸੋ ਲੱਕੀ ਕਿ ਮੈਨੂੰ ਇਹ ਕਰੈਕਟਰ ਮਿਲਿਆ ਤਾਂ ਕਿ ਮੈਂ ਜੋ ਮੈਂ ਹੈਗੀ ਹਾਂ ਵੀ ਮੈਂ ਚਾਹੁੰਦੀ ਹਾਂ ਕਿ ਹਰ ਕੁੜੀ ਅੱਗੇ ਆਵੇ। ਮੁੰਡੇ ਤਾਂ ਚਲੋ ਕਿਤੇ ਨਾ ਕਿਤੇ ਆਪਣੀ ਜਗ੍ਹਾ ਬਣਾ ਲੈਂਦੇ ਔਖੇ ਸੌਖੇ ਹੋ ਕੇ, ਮੁੰਡਿਆਂ ਦੀ ਵੀ ਲਾਈਫ ਟਫ ਹੁੰਦੀ ਹੈ ਨੂੰ, ਪਰ ਕੁੜੀ ਨੂੰ ਜਿੱਥੇ ਅੱਗੇ ਆਉਣਾ ਚਾਹੀਦਾ। ਮੈਨੂੰ ਇਸ ਕਰੈਕਟਰ ਰਾਹੀਂ ਮੈਂ ਬਹੁਤ ਬਹੁਤ ਪਿਆਰ ਮਿਲਿਆ, ਮੈਂ ਦੱਸ ਨਹੀਂ ਸਕਦੀ, ਮੈਂ ਇਮੋਸ਼ਨਲ ਤਾਂ ਹੋ ਗਈ। ਸੋ ਆਈ ਐਮ ਗਲੈਡ, ਥੈਂਕ ਯੂ ਸਰ, ਥੈਂਕ ਯੂ ਸੋ ਮੱਚ ਮੈਨੂੰ ਇਹਦਾ ਪਾਰਟ ਬਣਾ ਲਏ, ਥੈਂਕ ਯੂ ਸੋ ਮੱਚ। ਥੈਂਕ ਯੂ ਪਲੀਜ਼, ਤੁਹਾਨੂੰ ਵੀ ਤੁਸੀਂ ਹੋਰ ਕੁੜੀਆਂ ਨੂੰ ਵੀ ਪ੍ਰੇਰਿਤ ਕਰ ਰਹੇ ਹੋ ਕਿ ਉਹ ਵੀ ਅੱਗੇ ਵੱਧ ਸਕਦੇ ਨੇ, ਚਾਹੇ ਕੋਈ ਵੀ ਫੀਲਡ ਹੋਵੇ ਉਹਨੂੰ ਅਡੋਪਟ ਕਰ ਸਕਦੀਆਂ, ਅਤੇ ਤੁਸੀਂ ਵੀ ਬਹੁਤ ਵੱਡੀ ਇੰਸਪੀਰੇਸ਼ਨ ਉਹਨਾਂ ਕੁੜੀਆਂ ਦੇ ਲਈ ਜਿਹੜੀਆਂ ਘਰ ਬੈਠ ਕੇ ਸੋਚ ਰਹੀਆਂ ਨੇ ਕਿ ਕੀ ਕਰੀ ਕਿਹੜੀ ਔਰ ਸਭ ਤੋਂ ਵੱਡੀ ਗੱਲ ਹੈ ਸੀਰੀਅਲ ਦੀ ਇਹ ਹੋਈ ਕਿ ਜਿਸ ਟਾਈਮ ਇਹ ਚੱਲ ਰਹੇ ਆ, ਜਦ ਵੀ ਚੱਲ ਰਿਹਾ, ਜਦ ਤੱਕ ਵੀ ਚੱਲ ਰਿਹਾ, ਜਦ ਤੱਕ ਵੀ ਚੱਲੇਗਾ, ਅਸੀਂ ਉਮੀਦ ਕਰਦੇ ਹਾਂ ਕਿ ਇਹ ਉਸ ਸਲੋਟ 'ਚ ਜਿਸ ਟਾਈਮ ਇਹ ਆਉਂਦਾ ਹੈ ਉਸ ਸਲੋਟ 'ਚ ਸਾਰੇ ਹਿੰਦੀ ਦੇ ਚੈਨਲਾਂ ਦੇ ਵੀ ਅੱਗੇ ਆਏ, ਬਿਲਕੁਲ ਲੋਕ ਉਹ ਛੱਡ ਕੇ ਇਹਨੂੰ ਦੇਖਦੇ, ਇਹ ਸਾਡੀ ਜਿੱਤ ਹੈ। ਜਦੋਂ ਮੈਂ ਥੀਏਟਰ ਕਰਦੀ ਸੀ ਉਦੋਂ ਵੀ ਮੈਂ ਸ਼ੋਜ਼ ਲਾਉਣ ਜਾਂਦੀ ਸੀ ਜਗ੍ਹਾ ਜਗ੍ਹਾ 'ਤੇ, ਕੁੜੀਆਂ ਨੂੰ ਮੋਟੀਵੇਟ ਕਰਨ ਵਾਸਤੇ ਜਾਂਦੀ ਸੀ ਬੇਸਿਕਲੀ। ਅਤੇ ਮੈਂ ਅੱਜ ਵੀ ਇਹੀ ਗੱਲ ਕਹੂੰਗੀ, ਜੋ ਮਰਜ਼ੀ ਹੋ ਜਾਓ, ਜਿੱਥੇ ਤੁਹਾਡਾ ਦਿਲ ਰਾਜ਼ੀ ਹੈ ਤੁਸੀਂ ਉਹ ਕੰਮ ਕਰਨਾ। ਮਾਂ ਪਿਓ ਨੂੰ ਹੁੰਦਾ ਕਿ ਸਾਡੀ ਕੁੜੀ ਗਲਤ ਨਾ ਰਾਏ ਪੈ ਜਾਵੇ, ਕੁਛ ਆ ਨਾ ਕਰ ਲਏ, ਉਹ ਨਾ ਕਰ ਲਏ, ਪਰ ਤੁਸੀਂ ਆਪ ਪ੍ਰੂਫ ਕਰ ਸਕਦੇ ਹੋ ਕਿ ਨਹੀਂ ਤੁਸੀਂ ਉਹ ਹੈਗੀ ਹੋ, ਤੁਸੀਂ ਮੁੰਡਿਆਂ ਦੇ ਬਰਾਬਰ ਹੋ, ਤੁਸੀਂ ਕੰਮ ਕਰ ਸਕਦੇ ਹੋ। ਜਿੰਨਾ ਟਾਈਮ ਮੁੰਡਾ ਕੰਮ ਕਰ ਸਕਦਾ ਉਨਾ ਟਾਈਮ ਕੁੜੀ ਕੰਮ ਕਰ ਸਕਦੀ ਹੈ। ਕਿਉਂ ਇੱਕ ਮੁੰਡਾ ਘਰ ਚਲਾਵੇ? ਕੁੜੀ ਅਤੇ ਮੁੰਡਾ ਮਿਲ ਕੇ ਵੀ ਤਾਂ ਘਰ ਚਲਾ ਸਕਦੇ ਹਨ। ਸੋ ਕੋਸ਼ਿਸ਼ ਇਹ ਕਰੋ ਕਿ ਮਾਂ ਪਿਓ ਦਾ ਖਿਆਲ ਰੱਖਦੇ ਹੋਏ ਸਾਰੇ ਆਪਣਾ ਕੰਮ ਕਰੋ, ਆਪਣੀ ਆਵਾਜ਼ ਉਠਾਓ, ਦੱਬ ਕੇ ਨਹੀਂ ਰਹਿਣਾ ਕਿਸੇ ਨੇ। ਮੇਰਾ ਇੱਕ ਹੋਰ ਗੱਲ ਕਹਿਣੀ ਹੈ ਮੈਂ, ਤੁਸੀਂ ਸਾਰੇ ਹੁਣ ਗੱਲ ਸੁਣ ਰਹੇ ਹੋ, ਅਕਸਰ ਡੈਡੀਜ਼ ਆਫ ਦਾ ਹਾਊਸ ਉਹ ਕਹਿੰਦੇ ਨੇ ਇਹ ਕੁੜੀ ਨੂੰ ਦੇਖਿਆ ਮੇਰਾ ਬੇਟਾ ਹੈ। ਬੇਟਾ ਕਿਉਂ ਹੈ ਯਾਰ, ਬੇਟੀ ਕਿਉਂ ਨਹੀਂ ਕਿਹਾ ਕਿ ਉਸਕੋ ਇੱਜ਼ਤ ਦੇਤੇ? ਉਹ ਜੋ ਕਰ ਰਹੀ ਹੈ ਉਹ ਅਗਰ ਬੇਟੇ ਸੇ ਕਮ ਨਹੀਂ ਹੈ ਤਾਂ ਉਹ ਬੇਟੀ ਹੀ ਹੈ ਜੋ ਕਰ ਰਹੀ ਹੈ, ਉਹਨੂੰ ਬੇਟਾ ਕਹਿਣ ਦੀ ਕੋਈ ਲੋੜ ਨਹੀਂ ਹੈ। ਉਸ ਕੁੜੀ ਨੂੰ ਇੱਜ਼ਤ ਦਿਓ ਜਿਹੜੀ ਤੁਹਾਡੇ ਲਈ ਇੰਨਾ ਕਰ ਰਹੀ ਹੈ। ਥੈਂਕ ਯੂ ਸੋ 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 ਮੱਚ, ਜਿਹੜਾ ਤੁਸੀਂ ਇੰਨਾ ਪਿਆਰ ਕੀਤਾ ਸਾਡੀ ਆਡੀਅੰਸ, ਸਾਡਾ ਪਰਿਵਾਰ ਹੈ ਉਹ ਦੂਜਾ, ਸੋ ਇੰਨਾ ਹੀ ਪਿਆਰ ਕਰਦੇ ਰਹੋ। ਮੇਰੀ ਟੀਮ ਖੜੀ ਆ, ਸਾਰੀ ਪਿੱਛੇ ਜਿਹੜੇ ਖੜੇ ਨੇ ਸਾਰੀ ਮੇਰੀ ਟੀਮ ਆ, ਇਹਨਾਂ ਦੀ ਬਦੌਲਤ ਅਸੀਂ ਕਰ ਰਹੇ ਹਾਂ, ਹੁਣ ਤੱਕ ਕੰਮ ਕਰ ਰਹੇ ਹਾਂ, ਅੱਗੇ ਵੀ ਕਰਦੇ ਰਹਾਂਗੇ, ਇੱਦਾਂ ਹੀ ਪਿਆਰ ਕਰਦੇ ਰਹੋ। ਗੀਤ ਟੋਲੀ ਜਿੰਦਾਬਾਦ, ਬਾਕੀ ਨੇ ਸਾਰੇ ਥੈਂਕ ਯੂ ਸੋ ਮੱਚ, ਥੈਂਕ ਯੂ ਸੋ ਮੱਚ, ਗੋਡ ਬਲੈਸ ਯੂ, ਗੋਡ ਬਲੈਸ ਯੂ, ਥੈਂਕ ਯੂ ਸਰ, ਥੈਂਕ ਯੂ।